ਅਸੀਸਾਂ ਦੀ ਲਿਸਟ ਵਿੱਚ ਕੋਈ ਸਾਡੇ ਆਮ ਜੀਵਨ ਵਿੱਚ ਜਿਹੜੀ ਮਾਂ ਦੀ ਜ਼ਬਾਨੋਂ ਅਸੀਸ ਨਿਕਲਦੀ ਹੈ ਇਸ ਸਾਰੀ ਲਿਸਟ ਵਿੱਚ ਕਿਤੇ ਹੈ ਅਸੀਸ ਤਾਂ ਦੁਨੀਆਂ ਦੀ ਹਰ ਮਾਂ ਦਿੰਦੀ ਹੈ ਇਸੇ ਦਾ ਨਾਂ ਹੀ ਲੋਰੀਆਂ ਵੀ ਅਸੀਸਾਂ ਦਾ ਹੀ ਇੱਕ ਸਾਧਨ ਜਿਸ ਅਸੀਸ ਦਾ ਜ਼ਿਕਰ ਇਸ ਸ਼ਬਦ ਵਿੱਚ ਹੈ ਕਿ ਅਸੀਂ ਆਪ ਫੈਸਲਾ ਕਰਨਾ ਪਰ ਇਸ ਲਿਸਟ ਵਿੱਚੋਂ ਵੀ ਅਸੀਂ ਕਦੀ ਕੋਈ ਆਪਣੀ ਬੱਚਿਆਂ ਦੀ ਅਸੀਸ ਵਿੱਚ ਕੋਈ ਲਫ਼ਜ਼ ਐਡ ਕੀਤਾ ਸ਼ਾਮਿਲ ਕੀਤਾ ਮੈਂ ਅੱਖਰੀ ਅਰਥ ਕਰਕੇ ਅੱਗੇ ਤੁਰਨਾ ਚਾਹੁੰਦਾ ਜਿੱਧਰ ਵਧਣਾ ਚਾਹੁੰਦਾ ਜਿਸ ਪ੍ਰਭੂ ਦੇ ਸਿਮਰਨ ਕਰਨ ਨਾਲ ਦੁੱਖਾਂ ਦਾ ਨਾਸ ਹੋ ਜਾਂਦਾ ਹੈ
ਜਿਸ ਸਿਮਰਤ ਸਭ ਕੇ ਵੇਖਣਾ ਸੇ ਨਿਰਾ ਮੇਰੇ ਦੁੱਖਾਂ ਦਾ ਨਾਸ ਨਹੀਂ ਹੁੰਦਾ ਪਿਤਰੀ ਹੋਏ ਉਦਾਰੋ ਜਿਨ੍ਹਾਂ ਦੇ ਘਰ ਮੈਂ ਜਨਮ ਲਿਆ ਉਹਨਾਂ ਨੂੰ ਵੀ ਸਤਿਕਾਰ ਯੋਗ ਥਾਂ ਮਿਲਦੀ ਹੈ ਮਾਣ ਸਨਮਾਨ ਮਿਲਦਾ ਤੇ ਜਿਸ ਦੇ ਸਿਮਰਨ ਕਰਨ ਨਾਲ ਮੈਨੂੰ ਵੀ ਸੁੱਖ ਮਿਲੇ ਮੇਰੇ ਪੁੱਤਰਾਂ ਮੇਰੇ ਪਿੱਤਰਾਂ ਦਾ ਵੀ ਮਾਣ ਸਨਮਾਨ ਹੋਵੇ ਸੋ ਹਰ ਹਰ ਤੁਮ ਸਦੀ ਜਪੋ ਉਸ ਹਰੀ ਨੂੰ ਹਮੇਸ਼ਾ ਸਿਮਰਨਾ ਚਾਹੀਦਾ ਉਹਦਾ ਆਦ ਅੰਤ ਦਾ ਪਤਾ ਕੋਈ ਨਹੀਂ ਜਾਣਕਾ ਅੰਤ ਦਾ ਪਤਾ ਸੰਖੇਪ ਵਿੱਚ ਅੱਗੇ ਵਧਾ ਜਿੱਥੇ ਰੁਕਣਾ ਛੱਡ ਇਹ ਸਾਰੀ ਲਿਸਟ ਹੀ ਇਸ ਕਿਸਮ ਦੀ ਹੈ ਸਤਿਗੁਰ ਤੁਮਕੋ ਹੋਏ ਦਿਆਲਾ ਗੁਰੂ ਨਾਲ ਤੇਰੀ ਪ੍ਰੀਤ ਬਣ ਆਵੇ ਗੁਰੂ ਤੇਰੇ ਉੱਤੇ ਰਹਿਮਤ ਕਰੇ ਪਰਮੇਸ਼ਵਰ ਜਿਵੇਂ ਤਨ ਨੂੰ ਢੱਕਣ ਵਾਸਤੇ ਕੱਪੜਾ ਕੰਮ ਦਿੰਦਾ ਪਰਮੇਸ਼ਵਰ ਤੇਰੀ ਪੱਤ ਢੱਕਣ ਇੱਜ਼ਤ ਮਾਣ ਸਨਮਾਨ ਬਣਾਈ ਰੱਖਣ ਲਈ ਕੱਪੜਾ ਬਣ ਜਾਏ ਕੱਪੜ ਪੱਤ ਪਰਮੇਸ਼ਵਰ ਰਾਖੀ ਤੇ ਮਾਨੋ ਪ੍ਰਭੂ ਦੀ ਸਿਫਤ ਸਲਾਹ ਤੇਰੇ ਰੋਜ਼ਾਨਾ ਜੀਵਨ ਦਾ ਭੋਜਨ ਬਣ ਜਾਏ ਤੈਨੂੰ ਰੱਜ ਨਾ ਆਵੇ ਤੈਨੂੰ ਟਿਕਾਓ ਨਾ ਆਵੇ ਜਮੀਰ ਤੂੰ ਪ੍ਰਭੂ ਦੀ ਸਿਫਤ ਸਲਾਹ ਨਾਲ ਨਾ ਜੁੜੇ ਭੋਜਨ ਕੀਰਤਨ ਨੀਤ ਨਾਮ ਅੰਮ੍ਰਿਤ ਗੁਣਾਂ ਦਾ ਅੰਮ੍ਰਿਤ ਜਿਹੜਾ ਹਮੇਸ਼ਾ ਲਈ ਮਨੁੱਖ ਨੂੰ ਜਿਉਂਦਾ ਰੱਖਦਾ ਪੈਰ ਹੋਵੇ ਗੁਣ ਸਾਰ ਸੰਭਾਲੇ ਜੇ ਕੋਈ ਕਿਸੇ ਨੂੰ ਜਾਣ ਤੋਂ ਬਾਅਦ ਵੀ ਯਾਦ ਕਰਦਾ ਹੈ ਤਾਂ ਉਹ ਯਾਦ ਉਸਦੇ ਗੁਣਾਂ ਦੀ ਹੁੰਦੀ ਹੈ ਬੰਦਾ ਚਲਾ ਜਾਂਦਾ ਹੈ ਪਰ ਗੁਣ ਨਹੀਂ ਜਾਂਦੇ ਸੋ ਇਸ ਲਈ ਕਿਉਂਕਿ ਅੰਮ੍ਰਿਤ ਦਾ ਅਰਥ ਹੀ ਹਮੇਸ਼ਾ ਰਹਿ ਜਾਣਾ ਹੈ ਮਰਨਾ ਨਹੀਂ ਅੰਮ੍ਰਿਤ ਦਾ ਅਰਥ ਹੀ ਮ੍ਰਿਤੂ ਤੋਂ ਰਹਿਤ ਇਸ ਲਈ ਗੁਣਾਂ ਨੂੰ ਅੰਮ੍ਰਿਤ ਆਖਿਆ ਉਹ ਰਹਿ ਜਾਂਦੇ ਨੇ ਮਰਦੇ ਨਹੀਂ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਸਿਮਰਤ ਅਨੰਦ ਅਨੰਤਾ ਉਸਦੇ ਸਿਮਰਨ ਕਰਨ ਨਾਲ ਉਹਦੇ ਗੁਣਾਂ ਨੂੰ ਹਿਰਦੇ ਵਿੱਚ ਟਿਕਾਣ ਨਾਲ ਭੋਜਨ ਬਣਾਉਣ ਨਾਲ ਜਿਹੜਾ ਆਨੰਦ ਮਿਲਦਾ ਹੈ ਉਹ ਅਨੰਤਾ ਹੈ ਅਨੰਤਾ ਤੋਂ ਭਾਵ ਜਿਸ ਦਾ ਅੰਤ ਨਾ ਹੁੰਦਾ ਹੋਵੇ ਮੁੱਕਦਾ ਨਾ ਹੋਵੇ ਉਹ ਆਨੰਦ ਜਿਹੜਾ ਕਦੀ ਅੱਜ ਹੈ ਕੱਲ੍ਹ ਨਹੀਂ ਉਹ ਨਹੀਂ ਸਿਮਰਤ ਅਨੰਦ ਅਨੰਤਾ ਰੰਗ ਤਮਾਸ਼ਾ ਪੂਰ ਸੰਸਾਰ ਦੇ ਸੁੱਖ ਵੀ ਤੇਰੇ ਕੋਲੋਂ ਜਾਂਦੇ ਨਹੀਂ ਤੂੰ ਖੁਸ਼ੀਆਂ ਵਿੱਚ ਜੀਵਨ ਬਿਤਾਉਣਾ ਹੈ ਤੇਰੀਆਂ ਇੱਛਾਵਾਂ ਪੂਰਨ ਹੁੰਦੀਆਂ ਨੇ ਕਦੀ ਚਿੰਤਾ ਤੇਰੇ ਮਨ ਨੂੰ ਸਤਾਉਂਦੀ ਨਹੀਂ ਕਦੇ ਨਾ ਵਿਆਪੇ ਚਿੰਤਾ ਉਹਦੇ ਲਈ ਇੱਕੋ ਤਰੀਕਾ ਹੈ ਕਿ ਤੇਰਾ ਮਨ ਜਿਹੜਾ ਹੈ ਭਵਨਾ ਬਣ ਜਾਏ ਤੇ ਹਰੀ ਦੇ ਚਰਨ ਕੌਲ ਫੁੱਲ ਹੋ ਜਾਣ ਭਵਨ ਤੁਮਾਰਾ ਇਹ ਮਨ ਹੋਵੋ ਹਰ ਚਰਨਾ ਹੋ ਕੌਲਾ ਤੇ ਨਾਨਕ ਆਖਦਾ ਹੈ ਦਾਸ ਰੱਬ ਦਾ ਚਾਹਣ ਵਾਲਾ ਪ੍ਰਭੂ ਭਗਤ ਜਿਹੜਾ ਹੈ ਉਹਨਾਂ ਕੌੜ ਰੂਪੀ ਪ੍ਰਭੂ ਦੇ ਚਰਨਾਂ ਨਾਲ ਇਉਂ ਲਿਪਟਿਆ ਰਹੇ ਜਿਵੇਂ ਬੂੰਦੇ ਚਾਤਰਕ ਮੌਲਾ ਜਿਵੇਂ ਸਵਾਤੀ ਬੂੰਦ ਦੇ ਮਿਲਣ ਨਾਲ ਚਾਤਰਕ ਮੌਲ ਪੈਂਦਾ ਹੈ ਖੁਸ਼ ਹੋ ਜਾਂਦਾ ਹੈ ਖੇੜੇ ਉੱਚ ਆ ਜਾਂਦਾ ਹੈ ਇਸੇ ਤਰ੍ਹਾਂ ਪ੍ਰਭੂ ਨਾਲ ਜੁੜ ਕੇ ਭਗਤ ਜਨ ਦਾ ਮਨ ਖਿੜਿਆ ਰਹਿੰਦਾ ਹੈ ਨਾਨਕ ਭਗਤਾਂ ਉਸਦਾ ਵਿਦਾਸ ਸੰਖੇਪ ਵਿੱਚ ਮੈਂ ਅੱਖਰੀ ਅਰਥ ਸੰਪੂਰਨ ਕਰਕੇ ਅੱਗੇ ਵਧਣਾ ਚਾਹੁੰਦਾ ਸੀ ਹੁਣ ਇਸ ਲਿਸ਼ਟ ਦੀ ਵੀ ਮੈਨੂੰ ਕਿਉਂ ਲੋੜ ਪਈ ਸਮਝਣ ਲਈ ਕਿਉਂਕਿ ਮਕਸਦ ਮੇਰਾ ਕੁਝ ਹੋਰ ਸੀ ਸਮਝਣ ਲਈ ਇਸ ਲਈ ਤਾਂ ਕਿ ਸਾਡੇ ਕੋਲ ਇਹ ਲਿਸ਼ਟ ਪਹੁੰਚ ਜਾਏ ਤੇ ਵੇਖੀਏ ਭਲਾ ਜਿਹੜੀਆਂ ਅਸੀਂ ਅਸੀਸਾਂ ਦਿੰਦੇ ਹਾਂ ਆਤਮਾ ਦਿੰਦੀ ਹੈ ਇਸ ਸਾਰੀ ਲਿਸਟ ਵਿੱਚੋਂ ਕੋਈ ਚੀਜ਼ ਅਸੀਂ ਉਹਦੇ ਵਿੱਚ ਸ਼ਾਮਿਲ ਕਰਨੇ ਜੇ ਨਹੀਂ ਕਰਦੇ ਅਵੇਸਲੇ ਹਾਂ ਕਮ ਸੇ ਕਮ ਇਹ ਲਿਸਟ ਸਾਡੇ ਕੋਲ ਹੋਵੇ
ਸਾਨੂੰ ਪਤਾ ਲੱਗ ਜਾਏ ਗੁਰੂ ਨੂੰ ਪ੍ਰਵਾਨਿਤ ਜਿਹੜੀ ਲਿਸਟ ਹੈ ਉਹ ਆ ਹੈ ਅਸੀਸ ਦੀ। ਹੁਣ ਮੈਂ ਦੂਜੇ ਪਾਸੇ ਲੱਗਣਾ ਚਾਹੁੰਦਾ ਕਿਉਂਕਿ ਲਫਜ਼ ਨੇ ਕਲੀਅਰ ਨਾ ਕਰਨ ਕਰਕੇ ਅਸੀਂ ਇਤਿਹਾਸਕ ਜਾਲ ਵਿੱਚ ਫਸੇ ਹੋਏ ਉਲਝੇ ਹੋਏ ਆ। ਸ਼ਬਦ ਗੁਰੂ ਅਰਜਨ ਸਾਹਿਬ ਦਾ ਰਾਗ ਗੁਜਰੀ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਬਦ ਹੈ। ਲਫਜ਼ ਮਾਤਾ ਵਰਤਿਆ ਕਿ ਪਿਤਾ ਦੇ ਮਨ ਵਿੱਚ ਸ਼ੁਭ ਇੱਛਾਵਾਂ ਨਹੀਂ ਹੁੰਦੀਆਂ ਕੀ ਕਾਰਨ ਜੀ ਅਸੀਂ ਇਹਨੂੰ ਸੰਸਾਰਕ ਕਹਾਣੀਆਂ ਨਾਲ ਹੀ ਜੋੜਨਾ ਹੈ ਤਾਂ ਸਾਨੂੰ ਸੋਚਣਾ ਪਏਗਾ ਇਹਦਾ ਮਤਲਬ ਸ਼ੁਭ ਇੱਛਾਵਾਂ ਅਸੀਸਾਂ ਪਿਤਾ ਨਾਲ ਸੰਬੰਧ ਨਹੀਂ। ਸਾਰੀ ਜ਼ਿੰਦਗੀ ਉਹਨੂੰ ਕੁਝ ਬਣਾਉਣ ਲਈ ਮਸ਼ਕਤ ਪਿਤਾ ਕਰਦਾ ਰਹਿੰਦਾ। ਜੋ ਕੁਝ ਮਾਤਾ ਪੁੱਤਰ ਲਈ ਮੁਹੱਈਆ ਕਰਦੀ ਹੈ ਉਹ ਵੀ ਤਾਂ ਲਿਆਉਂਦਾ ਪਿਤਾ ਹੀ ਹੈ। ਇੱਥੇ ਲਫਜ਼ ਮਾਤਾ ਕਿਉਂ ਹੈ? ਸੰਸਾਰ ਅੰਦਰ ਮੈਂ ਬਹੁਤ ਦੇਰ ਹੋਈ ਇੱਕ ਰਿਸ਼ਤਿਆਂ ਦੇ ਸੰਬੰਧ ਵਿੱਚ ਬਹੁਤ ਜਾਂਚ ਕੀਤੀ ਸੀ ਕਿ ਰਿਸ਼ਤਾ ਕਿਸੇ ਮਨੁੱਖੀ ਸੰਯੋਗ ਦਾ ਨਾਂ ਨਹੀਂ। ਸਿਰਫ ਰਿਸ਼ਤਾ ਫਰਜ਼ਾਂ ਦੀ ਦੁਨੀਆ ਹੈ। ਜਦੋਂ ਰਿਸ਼ਤਾ ਬਦਲਦਾ ਹੈ ਨਾ ਉਸੇ ਮਨੁੱਖ ਦੇ ਫਰਜ਼ ਬਦਲ ਜਾਂਦੇ ਨੇ। ਮਨੁੱਖ ਉਹ ਹੀ ਹੁੰਦਾ। ਧੀ ਮਾਤਾ ਪਿਤਾ ਦੇ ਘਰ ਵਿੱਚ ਹੈ, ਧੀ ਹੈ, ਉੱਥੇ ਉਹਦੇ ਫਰਜ਼ ਹੋਰ ਨੇ। ਜਦੋਂ ਉਹ ਪਤਨੀ ਦੇ ਰੂਪ ਵਿੱਚ ਗਈ ਪਤੀ ਦੇ ਸਾਹਮਣੇ ਰਿਸ਼ਤੇ ਨੂੰ ਕੋਈ ਲਿਖ ਕੇ ਤਾਂ ਹਰ ਵਕਤ ਨਾਮ ਰੱਖਦਾ ਨਹੀਂ ਕਿ ਮੇਰੇ ਨਾਲ ਤੁਰਿਆ ਜਾਂਦਾ ਇਹ ਮੇਰਾ ਪਤੀ ਹੈ। ਆਪਾਂ ਰੋਜ਼ਾਨਾ ਜੀਵਨ ਵਿੱਚ ਪਰਿਵਾਰ ਵਾਂਗੂ ਕੁਝ ਵਿਚਾਰਾਂ ਕਰਨ ਲਈ ਜੁੜੇ ਹਾਂ। ਮੱਥੇ 'ਤੇ ਜਾਂ ਬੋਰਡ ਲਾ ਕੇ ਕੋਈ ਨਹੀਂ ਤੁਰਦਾ। ਉਸ ਉਮਰ ਦਾ ਉਹਦਾ ਭਰਾ ਵੀ ਹੋ ਸਕਦਾ ਪਰ ਉਹਦੇ ਚਾਲ ਚੱਲਣ, ਉਹਦੇ ਸਹਿਣ ਰਹਿਣ ਸਹਿਣ, ਉਹਦੀ ਬੋਲੀ, ਉਹਦਾ ਪਿੱਛੇ ਤੁਰਨਾ, ਉਹਦਾ ਸਤਿਕਾਰ ਦੇਣਾ, ਉਹ ਉਹਦੇ ਫਰਜ਼ ਨੇ ਜਿਹੜੇ ਉਹਦੇ ਅੰਦਰ ਨੇ। ਬਾਹਰ ਬੋਰਡ 'ਤੇ ਨਹੀਂ ਲਿਖੇ ਹੋਏ। ਅਸੀਂ ਉਹਦੇ ਫਰਜ਼ਾਂ ਦੀ ਚੇਂਜ ਵੇਖ ਕੇ, ਡਿਊਟੀ ਵੇਖ ਕੇ ਪਛਾਣ ਲੈਂਦੇ ਹਾਂ ਵੀ ਇਹਦੇ ਪਤਨੀ ਸੰਤਾਨ ਹੋਈ। ਪੁੱਤਰ ਪ੍ਰਤੀ ਉਹਦੇ ਫਰਜ਼ ਬਦਲ ਗਏ। ਹੁਣ ਬੱਚੀ ਉਹ ਹੀ ਹੈ, ਧੀ ਦੇ ਰੂਪ ਵਿੱਚ, ਪੁੱਤਰੀ ਦੇ ਰੂਪ ਵਿੱਚ ਉਹਦੇ ਫਰਜ਼ ਹੋਰ ਸਨ, ਭੈਣ ਦੇ ਰੂਪ ਵਿੱਚ ਉਹਦੇ ਫਰਜ਼ ਹੋਰ ਨੇ, ਪਤਨੀ ਦੇ ਰੂਪ ਵਿੱਚ ਉਹਦੇ ਫਰਜ਼। ਬੱਚੀ ਉਹ ਹੀ ਹੈ, ਪਤਨੀ ਦੇ ਰੂਪ ਵਿੱਚ ਫਰਜ਼ ਹੋਰ ਨੇ, ਮਾਂ ਦੇ ਰੂਪ ਵਿੱਚ ਫਰਜ਼ ਹੋਰ ਨੇ, ਨੂੰਹ ਦੇ ਰੂਪ ਵਿੱਚ ਫਰਜ਼ ਹੋਰ ਨੇ, ਸੱਸ ਦੇ ਰੂਪ ਵਿੱਚ ਫਰਜ਼ ਹੋਰ ਨੇ। ਫਰਜ਼ ਹੀ ਤਾਂ ਬਦਲਦੇ ਨੇ, ਲੜਕੀ ਤਾਂ ਹੋ ਹੀ ਰਹਿਣੀ। ਰਿਸ਼ਤਾ ਜਿਹੜਾ ਉਹ ਫਰਜ਼ਾਂ 'ਤੇ ਖੜਾ ਹੈ। ਮਨੁੱਖ ਹੀ ਨਹੀਂ, ਮਨੁੱਖ ਤਾਂ ਬਦਲਦੇ ਹੀ ਨਹੀਂ, ਉਹ ਹੀ ਰਹਿੰਦਾ, ਫਰਜ਼ ਬਦਲਦੇ। ਹੁਣ ਇੱਥੇ ਲਫਜ਼ ਮਾਂ ਦਾ ਵਰਤਿਆ, ਉਹਨਾਂ ਸਾਰੇ ਵਿੱਚ ਇਹਦਾ ਮਤਲਬ ਮਾਂ ਦੇ ਫਰਜ਼ ਤੋਂ ਪਛਾਣਿਆ। ਫਰਜ਼ ਦਾ ਜਿਹੜਾ ਰੂਪ ਹੈ ਉਹ ਅੰਕਿਤ ਕੀਤਾ ਹੈ। ਫਰਜ਼ ਦਾ ਰੂਪ ਕੀ ਹੈ?
जरा देखना गुरबाणी विचो जे असी आखिए कि गुरु अर्जुन पातशाह जी ने कुछ वीर ये भी कहते ने मैनू इस पासे जाण दी लोड़ भी ये माता गंगा जी वालों दित्ती हुई असीस है ते उस नू गुरु अर्जुन पातशाह जी ने अपनी बाणी विच अंकित कीता है इहदा मतलब असी समाजिक रिश्ते ते लै आंदे फर्जां दी गल छड्ड दित्ती हुण फर्ज की है कि जो जन्म दिंदे आ बच्चे नू उदो ओ मां है उसको पहला ने फर्ज शुरू होंगे शुरुआत है बच्चे प्रति उनका की फर्ज है फिर प्रतिपालना करना उन्हें हर वक्त संभालना वड्डा करना श्री गुरु ग्रंथ साहब अंदर तुसी एक थां ते नहीं अनेक थावां ते देखोगे जिथे प्रतिपालना का मसला संभाल का मसला हर वक्त जुड़े रहने का मसला है उत्थे मां का जिक्र है सदगुरु कहिंदे ने ऊडा ऊडा वैसा है कोसा इस पाछे बचने शरिया तिन कवन खिलावे कवन चुगावे मन में सिमरन करे इहदा मतलब मन दे अंदर याद भी जिन्नी मां दे हिरदे विच है वो मां कोल ही बाबा नामदेव जी दे शक्ति शब्द जिहदे विच उहनां ने गल कह दित्ती कि अंतर बाहर काज विरोधी चीत सो बारक राखी गए बच्चे को भूडे भी पाया है। आप किचन में कम कर रही है हम जो किचन में ध्यान ना हो तद भी रोटी सड़ जाएगी तवे तो भी रोटी सड़ जाएगी पर जे बच्चे की आवाज ना सुने तद भी मुश्किल हो जाएगी चित उधर भी है भी कितने बच्चा रो तो नहीं पिया गुरबाणी बालक पालन पौड़ी गए अंतर बाहर कायद मरूदी चीत सो बारक राखी अले फर्ज हुण देखना ए है कि उंदी प्रतिपालना जन्म देना ते मुड़ के प्रतिपालना करना ए मां दा फर्ज है ते उनू बनाउना की है ए भी मां दा फर्ज है असीस किछो एक ख्याल करियो असीस हमेशा इच्छा तो शुरू हुंदी है जिहड़ी जी इच्छा होवे मां दे मन दी भी मैं पुत्र नूं इस रूप विच देखना चाहना चाहनी हाँ ओहो जिहियां ही असीसां देवेगी ओहो जिहियां असीसां देवेगी असीस बनदी ही इच्छा तो ते एक ख्याल करियो इच्छा मां दा असल रूप हुंदी है जिहो जी मां होवेगी ओह जिहियां इच्छावां होणगियां इह सारियां गल्लां साडी जुड़ियां होईयां ने ज्यो जब मां का अपना जीवन होगा वह जी आदियाँ इच्छावं हो ज्यों जी आदियाँ इच्छावं हो जी आदियाँ असीसा हो आपस में संबंध है तो जे जी आदियाँ इच्छावं असीसा हो जा बच्चा बनेगा इतने रुकना गुरु ने बाणी में कह दिता कह लगे मैं किसी दुनियावी रिश्ते की गल नहीं कर रहा ये दुनियावी रिश्ते की गल करा तो सारी लिस्ट में हमने अर्ज की है सारी पढ़ लो कित नहीं लिखा हो तेरा राज भाग बनया रहे तू बहुत बलवान होवे पहलवान होवे बार बार सिमरन बार बार प्रभु नाल जुड़ना सारी इस लिस्ट में है इहदा मतलब कोई मां ऐसी है जिंदा संबंध प्रभु नाल है सारे शब्द की लिस्ट विच कोई नहीं इनका मतलब कोई मां संसारिक नहीं उनका मां का अपना जीवन कितों शुरू होया उतों लेना पैगा अपना जीवन कितों शुरू होया हम गुरबाणी कोल पुछो गुरबाणी कोल पुछो जी तुसी किस मां का जिक्र कर दे लो आप इतों इस शब्द में समझना रागुजरी विच
शब्द ए इकल्ला ने दो शब्द ने नाल नाल बिल्कुल अग्गे पीछे एक पहला शब्द है इस तो बिल्कुल नाल दा पहला शब्द उन्हीं शब्दावली ते उन्हीं इच्छा भी मिलती है वो है पहला शब्द हर धन जाप हर धन ताप हर धन भोजन पाया मेरा जप तप संयम सब कुछ हरि धन हो गए प्रभु हो गए निमख ना बिसरो मन ते हर हर एक निमक पार इत लफज ने निमक ना बिसरो तुमको हर हर इतने तुमको हर हर है उथे मन ते हर हर है निमक ना बिसरो मन ते हर हर है उथे सात संगत का जिक्र है इतने निमक ना बिसरो तुमको हर हर सदा भजो जगदीश उथे माता लफज है इतने माई लफज है अगला अगली लाइन पढ़ो आपसी संजोग की है बिल्कुल नाल दा शब्द है उत्थे भी माई दा मसला है इत्थे भी मां दा मसला है उत्थे भी पुत्र दा मसला है इत्थे भी पुत्र दा मसला है उत्थे भी प्रभु एक निमक पाना मिसर इत्थे भी प्रभु एक निमक पाना दोनों शब्द बिल्कुल वक्रे वक्रे ने पर दुआ दा आपसी संजोग की है इंदा मतलब कोई मां हो रहे कोई मां हो रही जी सिर्फ निमख ना बिसरो हर हर ते स्ट्रेस करना चाहती हूँ यह है कि मां कौन है वह भी गुरबाणी का जवाब दें गुरु कहते माता मत जो बाणी जो मैं इस पास तुर पढ़ना किसी का फिर मैं कई कुछ साइडों तो देखना यह शब्द जोड़ा है ये गुरु नानक पातशाह जी का माता मात पिता संतोख 151 सफे आसाराम गौड़ी राम इत्थे गुरु नानक पातशाह कहिंदे ने माता मत पिता संतोख जीवन जेड़ा मन जेड़ा जीवन जेड़ा जन्म लैंदा है जिथों जन्म लैंदा जिन्ना आसीसां नाल ते जिंदी गोदी विच पलदा है ओ है मत दी गोदी विच पलना संतोख पिता होवे और अजीब गल है दो पातशाहियां होर अगे चले जाइए समा करीब लगभग 100 साल का वखवा है गुरु रामदास पातशाह जी का एक शब्द है वह भी इसे राग विच है सफे का अंक का फर्क है नाल लगवाने क्योंकि नाल लगवाए इस वास्ते नहीं क्योंकि गुरु नानक तो गुरु रामदास साहब का जीवन समा भी वखरा वखरा है
ਉਹ ਗੁਰੂ ਰਾਮਦਾਸ ਸਾਹਿਬ ਦਾ ਸ਼ਬਦ ਹੈ। ਇੱਥੇ ਗੁਰੂ ਨਾਨਕ ਆਖ ਰਹੇ ਨੇ ਮਾਤਾ ਮਤ ਪਿਤਾ ਸੰਤੋਖ, ਉੱਥੇ ਗੁਰੂ ਰਾਮਦਾਸ ਸਾਹਿਬ ਕਹਿ ਰਹੇ ਨੇ ਮਾਤਾ ਮਤ ਮਾਤਾ ਜੀ ਮਤ ਜੀਓ ਨਾਮ ਮੁਖ ਰਾਮਾ ਸੰਤੋਖ ਪਿਤਾ ਕਰ ਪੁਰਖ ਅਜਨਮਾ। ਉੱਥੇ ਵੀ ਕੋਈ ਲਫ਼ਜ਼ ਨਹੀਂ, ਉਹ ਗੁਰੂ ਰਾਮਦਾਸ ਸਾਹਿਬ ਦਾ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ। ਗੁਰੂ ਨਾਨਕ ਵੀ ਆਖ ਰਹੇ ਨੇ ਮਾਤਾ ਕੌਣ ਹੈ, ਮਤ ਮਾਤਾ ਮਤ ਹੈ ਜਿਹਦੇ ਵਿੱਚੋਂ ਜੀਵ ਦਾ ਜਨਮ ਹੁੰਦਾ ਹੈ, ਪਿਤਾ ਸੰਤੋਖ ਹੈ। ਤੇ ਉਧਰ ਗੁਰੂ ਰਾਮਦਾਸ ਪਾਤਸ਼ਾਹ ਵੀ ਉਹ ਆਖ ਰਹੇ ਨੇ ਕਿ ਮਾਤਾ ਮਤ ਹੈ, ਮਤ ਮਾਤਾ ਮਤ ਜੀਓ ਨਾਮ ਮੁਖ ਰਾਮਾ ਸੰਤੋਖ ਪਿਤਾ ਕਰ ਪੁਰਖ ਅਜਨਮਾ। ਹੁਣ ਦੇਖੋ ਸੌ ਸਾਲ ਦਾ ਲਗਭਗ ਫਰਕ ਸਮੇਂ ਦਾ ਵੀ, ਚੌਥੀ ਪਾਤਸ਼ਾਹੀ ਤੱਕ ਦਾ ਵੀ, ਪਰ ਵਿਚਾਰਧਾਰਾ ਇੱਕ, ਸਬਜੈਕਟ ਇੱਕ ਬਦਲਦਾ ਨੇ, ਕਿਉਂਕਿ ਜੋਤ ਉਹ ਆ ਜੁਗਤ ਸਾਏ ਸਹਿਕਾਇਆ ਫਿਰ ਪਲਟੀ। ਇੱਥੋਂ ਸਾਬਤ ਹੁੰਦਾ ਹੈ ਕਿ ਗੁਰਮਤ ਦੇ ਖੇਤਰ ਵਿੱਚ ਜਿੱਥੇ ਜੀਵਨ ਨੂੰ ਸੁਚੱਜੇ ਜੀਵਨ ਨੂੰ ਜਨਮ ਦੇਣਾ ਹੈ, ਉੱਥੇ ਮਤ ਜਿਹੜੀ ਹੈ ਉਹ ਮਾਂ ਬਣੇਗੀ। ਹੁਣ ਸਵਾਲ ਫਿਰ ਅਗਲਾ ਖੜਾ ਹੋ ਗਿਆ, ਉਹ ਇਹ ਕਿ ਇਹੋ ਜਿਹੀ ਮਤ ਮਾਂ ਹੋਵੇ ਜਿਸ ਮਤ ਵਿੱਚੋਂ ਇਹੋ ਜਿਹਾ ਜੀਵ ਜਨਮ ਲਵੇ, ਇਹੋ ਜਿਹਾ ਪੁੱਤਰ ਜਨਮ ਲਵੇ, ਇਹੋ ਜਿਹੀਆਂ ਇੱਛਾਵਾਂ ਅਤੇ ਇਹੋ ਜਿਹੀਆਂ ਅਸੀਸਾਂ ਰੱਖਣ ਵਾਲੀ ਮਾਂ ਹੋਵੇ ਜਿਹਦੀ ਲਿਸਟ ਪਿੱਛੇ ਦਿੱਤੀ ਗਈ ਹੈ, ਉਹ ਮਾਤਾ ਕਿੱਥੋਂ ਮਿਲੇ? ਮਸਲਾ ਤਾਂ ਹੈ, ਕਿਉਂਕਿ ਜੇ ਮਤ ਮਾਤਾ ਹੈ ਤਾਂ ਉਹ ਮਤ ਕਿੱਥੋਂ ਮਿਲੇ ਜਿਹੜੀ ਮਾਂ ਮੇਰੀ ਹੋਵੇ ਅਤੇ ਜਿਹਦੇ ਵਿੱਚੋਂ ਮੇਰਾ ਜਨਮ ਹੋਵੇ? ਇਸ ਗੱਲ ਦਾ ਵੀ ਜਵਾਬ ਬਣ ਵਿੱਚੋਂ ਗੁਰੂ ਕਹਿੰਦੇ ਨੇ ਮਤ ਪਰ ਘਾਸ ਭਈ ਬੁੱਧ ਪਰ ਘਾਸ ਭਈ ਮਤ ਦੂਰੀ ਬੁੱਧ ਪਰ ਘਾਸ ਭਈ ਮਤ ਦੂਰੀ ਤਾਤੇ ਬਿਨਸੀ ਗੁਰਮਤ ਦੂਰੀ। ਜਦੋਂ ਮਤ ਪੂਰੀ ਪੂਰੀ ਮਤ ਜਨਮ ਲਏਗੀ, ਬੁੱਧ ਪ੍ਰਗਾਸ਼ ਹੋਵੇਗੀ, ਉਹਦੇ ਵਿੱਚ ਚਾਨਣ ਰੋਸ਼ਨੀ ਗਿਆਨ ਹੋਵੇਗਾ, ਉਹਦੇ ਵਿੱਚੋਂ ਦੁਰਮਤ ਖਤਮ ਹੋ ਜਾਏਗੀ। ਤੇ ਉਹ ਬੁੱਧ ਜਿਹੜੀ ਹੈ, ਉਹ ਮਤ ਜਿਹੜੀ ਹੈ, ਉਹਦੇ ਵਿੱਚੋਂ ਜੀਵ ਜਨਮ ਲਏਗਾ, ਕਿਉਂਕਿ ਅਸੀਂ ਬਣਨਾ ਤੇ ਉਹੀ ਹੈ ਜੋ ਸਾਨੂੰ ਮਤ ਮਿਲੀ। ਔਰ ਇੱਕ ਸ਼ਬਦ ਨੇ ਇਸ ਨੂੰ ਹੋਰ ਸਪਸ਼ਟ ਕੀਤਾ, ਉਹ ਵੀ ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਬਦ ਬਿਲਕੁਲ ਨਾਲ ਲੱਗਣਾ ਹੈ। ਬੁੱਧ ਪ੍ਰਗਾਸ਼ ਭਈ ਮਤ ਪੂਰੀ ਤਾਤੇ ਬਿਨਸੀ ਦੁਰਮਤ ਦੂਰੀ ਦੇ ਨਾਲ ਦਾ ਪਹਿਲਾ ਸ਼ਬਦ ਪੜ੍ਹੋ, ਉਹਦੇ 'ਚ ਇੱਕ ਲਫ਼ਜ਼ ਨੇ ਮੈਨੂੰ ਉਹ ਮਾਂ ਦੇ ਮਤ ਰੂਪ ਮਾਂ ਦੇ ਜਿਹਦੇ ਵਿੱਚੋਂ ਮੇਰਾ ਜਨਮ ਹੋਵੇ, ਉਹ ਮੈਨੂੰ ਮਤ ਨੇ ਹੀ ਅਸੀਸਾਂ ਦੇਣੀਆਂ, ਕਿਉਂਕਿ ਮਤ ਦੀਆਂ ਇੱਛਾਵਾਂ ਤੇ ਮੇਰਾ ਜੀਵਨ ਬਣਨਾ। ਜੇ ਉਹਦੀ ਮਤ ਹੋਵੇਗੀ ਮੈਂ ਉਹਦੇ ਬਣਾਂਗਾ। ਗੁਰਨੇ ਐਵੇਂ ਨਹੀਂ ਕਹਿ ਦਿੱਤਾ ਨਾ ਕਾਸ਼ੀ ਮਤ ਉਪਜੇ ਨਾ ਕਾਸ਼ੀ ਮਤ ਜਾਏ, ਸਤਿਗੁਰ ਮਿਲੇ ਮਤ ਉਪਜੇ ਤਾਂ ਇਸ ਨੂੰ ਨਹੀਂ ਪਾਏ। ਔਰ ਮੰਗ ਕੀਤੀ ਬਕਾਇਦਾ, ਕਹਿਣ ਲੱਗੇ ਗੁਰ ਕੈ ਸ਼ਬਦ ਬਣਾਵੋ ਏ ਮਨ ਗੁਰ ਕਾ ਦਰਸ਼ਨ ਸੰਚੋ ਹਰ ਧਨ ਉੱਤਮ ਮਤ ਮੇਰੇ ਹਿਰਦੇ ਤੂੰ ਆਓ। ਏ ਉੱਤਮ ਮਤ, ਗੁਰੂ ਦੀ ਬਖਸ਼ੀ ਹੋਈ ਮਤ ਆਪਾਂ ਕਿਉਂ ਪੜ੍ਹਨੇ? ਗੁਰ ਕੀ ਮਤ ਤੂੰ ਲੈ ਆਣੇ,
ਸਾਡੇ ਬੱਚੇ ਆਪਦੀ ਮਾਂ ਜਿਹੜੀ ਨਿਸ਼ਚਿਤ ਕਰੇ ਉਹ ਗੁਰੂ ਦੀ ਮੱਤ ਨੂੰ ਕਰੀ ਕਿਉਂਕਿ ਜਿਉਂ ਦੀ ਮਾਂ ਹੋਏਗੀ ਉਹਦੀਆਂ ਇੱਛਾਵਾਂ ਹੋਣਗੀਆਂ ਤੇ ਜਿਉਂ ਜਿਉਂ ਉਹਦੀਆਂ ਇੱਛਾਵਾਂ ਹੋਣਗੀਆਂ ਉਹਦੀਆਂ ਅਸੀਸਾਂ ਹੋਣਗੀਆਂ ਇਹ ਸਾਰੀ ਲਿਸਟ ਪੜ੍ਹ ਕੇ ਤੜ ਸਮੇਂ ਰੱਖੀਏ ਗੁਰੂ ਦੀ ਮੱਤ ਵਾਲੀਆਂ ਅਸੀਸਾਂ ਕਿਹੜੀਆਂ ਨੇ ਉਹਦੀਆਂ ਹੋਣਗੀਆਂ ਸੀ ਕਿਉਂਕਿ ਇੱਛਾਵਾਂ ਉੱਥੇ ਖੜੀਆਂ ਨੇ ਤੇ ਗੁਰੂ ਆਖ ਰਹੇ ਨੇ ਜਨਮ ਲੈਣਾ ਜੀਵਨ ਨਹੀਂ ਤੇ ਮਤ ਜੇ ਜੀ ਹੋਏਗੀ ਉਹਦੀਆਂ ਉਹਦੀਆਂ ਇੱਛਾਵਾਂ ਹੋਣਗੀਆਂ ਮਤ ਜਿਹੜੀ ਹੋਏਗੀ ਉਹਦੀ ਉਹਦੀਆਂ ਅਸੀਸਾਂ ਹੋਣਗੀਆਂ ਤੇ ਉਹ ਜਿਹਾ ਮਨੁੱਖ ਦਾ ਜੀਵਨ ਬਣੇਗਾ ਲਓ ਇੱਥੇ ਰੁਕਣਾ ਚਾਹੁੰਦਾ ਇਸ ਲਈ ਇਸ ਸ਼ਬਦ ਦਾ ਮਤਲਬ ਹੈ ਹੇ ਪੁੱਤਰ ਮਾਤਾ ਰੂਪੀ ਮੱਤ ਮੱਤ ਉਹ ਜਿਹੜੀ ਗੁਰੂ ਦੇ ਸ਼ਬਦ ਵਿੱਚੋਂ ਜਨਮ ਲੈਂਦੀ ਹੈ ਗੁਰਮਤਿ ਕਿਸਨੂੰ ਕਹਿੰਦੇ ਗੁਰਮਤਿ ਦਾ ਅਰਥ ਹੈ ਗੁਰੂ ਦੇ ਸ਼ਬਦ ਵਿੱਚੋਂ ਸ਼ਬਦ ਰੂਪ ਗੁਰੂ ਵਿੱਚੋਂ ਜਨਮ ਲੈਣ ਵਾਲੀ ਮਨੁੱਖ ਦੇ ਜੀਵਨ ਦੀ ਉਹ ਮਾਂ ਹੋਵੇ ਉਹਦੇ ਵਿੱਚੋਂ ਮਨੁੱਖ ਆਪਣਾ ਜੀਵਨ ਜਨਮ ਲਵੇ ਤੇ ਫਿਰ ਜਦੋਂ ਗੁਰੂ ਦੇ ਘਰ ਪੈਦਾ ਹੋਈ ਹੋਈ ਸ਼ਬਦ ਵਿੱਚੋਂ ਜਨਮ ਲੈਣ ਵਾਲੀ ਮੱਤ ਜਿਹੜੀ ਹੈ ਉਹ ਮੇਰੀ ਮਾਂ ਬਣੇਗੀ ਮੈਂ ਕਦੀ ਮਾੜਾ ਨਹੀਂ ਬਣ ਸਕਦਾ ਉਹ ਫਿਰ ਆਪਣੀਆਂ ਅਸੀਸਾਂ ਵਿੱਚ ਇਹ ਲਿਸਟ ਦੇਵੇਗੀ ਜਿਹੜੀ ਲਿਸਟ ਤੁਸੀਂ ਹੁਣ ਸੁਣਿਆ ਇੱਥੇ ਮਸਲਾ ਹੈ ਗੁਰੂ ਦੀ ਬਖਸ਼ੀ ਹੋਈ ਮੱਤ ਰੂਪ ਮਾਂ ਦਾ ਇਸ ਲਈ ਗੁਰੂ ਅਰਜਨ ਪਾਤਸ਼ਾਹ ਇਹਨਾਂ ਸਾਰੇ ਸ਼ਬਦਾਂ ਨੂੰ ਇਕੱਤਰ ਕਰ ਲਓ ਤੇ ਸਪਸ਼ਟ ਕਰ ਦਿੰਦੇ ਨੇ ਮਾਂ ਦੇ ਘਰ ਜਨਮ ਲੈਣਾ ਮਾਂ ਕਿਹਦੇ ਘਰ ਜਨਮ ਲਵੇ ਮਾਂ ਕਿਹੋ ਜਿਹੀ ਹੋਵੇ ਉਹਦੀਆਂ ਅਸੀਸਾਂ ਇੱਛਾਵਾਂ ਵਿੱਚੋਂ ਮੇਰਾ ਜੀਵਨ ਜਨਮ ਲਵੇ ਤੇ ਫਿਰ ਮੈਂ ਕਿਹੋ ਜਿਹਾ ਹੋਵਾਂ ਇਹਦਾ ਅੰਦਾਜ਼ਾ ਮਾਂ ਦੀਆਂ ਇੱਛਾਵਾਂ ਤੋਂ ਲੱਗ ਜਾਏਗਾ ਗੁਰੂ ਨੇ ਇਸ ਇੱਕ ਲਫ਼ਜ਼ ਅੰਦਰ ਸਾਰਾ ਕੁਝ ਸਪਸ਼ਟ ਕਰ ਦਿੱਤਾ ਤੇ ਕਹਿਣ ਲੱਗਾ ਮਾਤਾ ਕੀ ਅਸੀਸ Yes.
ਅਸੀਂ ਸ਼ਬਦ ਦੇ ਇਸ ਭਾਵ ਨੂੰ ਸਮਝ ਲਵਾਂਗੇ ਤੇ ਸਾਡਾ ਤੋਖਲਾ ਖਤਮ ਹੋ ਜਾਏਗਾ। ਜੇ ਨਾ ਖਤਮ ਹੋਵੇ ਤੇ ਫਿਰ ਆਪਣੀਆਂ ਹਰ ਮਾਂ ਆਪਣੀਆਂ ਅਸੀਸਾਂ ਦੀ ਲਿਸਟ ਨਾਲ ਇਸ ਮਾਂ ਦੀ ਅਸੀਸਾਂ ਦੀ ਲਿਸਟ ਕੰਪੇਅਰ ਕਰ ਲਵੇ, ਕਿਉਂਕਿ ਇੱਥੇ ਮਾਂ ਮਤ ਨੂੰ ਤੇ ਮਤ ਵੀ ਉਹ ਜਿਹੜੀ ਗੁਰਮਤ ਹੋਵੇ, ਗੁਰੂ ਕੇ ਸ਼ਬਦ ਬਣਾ ਹੋਏ ਮਨ, ਉਸਦੇ ਘਰ ਜਨਮ ਲੈਣ ਵਾਲਾ ਮਤ ਵਿੱਚੋਂ, ਗੁਰੂ ਦੀ ਮਤ ਵਿੱਚੋਂ ਜਨਮ ਲੈਣ ਵਾਲਾ ਜੀਵਨ ਜਿਹੜਾ ਹੈ ਉਹਦੀ ਇਹ ਨਿਸ਼ਾਨੀ ਹੈ, ਉਹਨੂੰ ਇਹ ਅਸੀਸਾਂ ਮਿਲਦੀਆਂ ਨੇ, ਕਿਉਂਕਿ ਉਹਨੇ ਆਪਣੀ ਮਤ ਰੂਪੀ ਮਾਂ ਉਹ ਨਿਸ਼ਚਿਤ ਕੀਤੀ ਹੈ ਜਿਹਨੇ ਗੁਰੂ ਦੇ ਸ਼ਬਦ ਵਿੱਚੋਂ ਜਨਮ ਲਿਆ ਹੈ। ਗੁਰਮਤ ਜਿਹਨੂੰ ਆਖਦੇ ਨੇ, ਗੁਰਮਤ ਸਾਡੀ ਮਾਂ ਹੋ ਗਈ ਤੇ ਫਿਰ ਉਹਦੇ ਵਿੱਚੋਂ ਜਨਮ ਲੈਣ ਵਾਲਾ ਜੀਵਨ ਗੁਰਮੁਖ ਹੋਏਗਾ, ਮਨਮੁਖ ਨਹੀਂ ਹੋ ਸਕਦਾ। ਇਹਨਾਂ ਸ਼ਬਦਾਂ ਨਾਲ ਖਿਮਾਦਾ ਜਾ ਚੁੱਕਾ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਬਜੈਕਟ ਤਾਂ ਬੜਾ ਲੰਬਾ ਸਮਾਂ ਚਾਹੁੰਦਾ ਸੀ, ਪਰ ਸਮੇਂ ਦੀ ਵੀ ਪਾਬੰਦੀ, ਇਸ ਲਈ ਕੋਸ਼ਿਸ਼ ਕੀਤੀ ਹੈ ਵੀ ਸੰਖੇਪ ਤੁਹਾਡੇ ਸਾਹਮਣੇ ਇਹ ਅਰਜ਼ ਕਰ ਸਕਾਂ। ਇੱਕ ਸ਼ਬਦ ਹੋਰ ਆਖਿਆ ਹੋਇਆ ਉਹ ਹੁਣ ਦੋ ਚਾਰ ਹਫ਼ਤੇ ਰੁਕ ਕੇ ਸੀ, ਗੁਰਬਖਸ਼ਿਸ਼ ਕਰੇ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ।